Hello everyone, here is your Reet Kaur on your favorite YouTube channel Earn Money Job. ਅੱਜ ਵੈਕੈਂਸੀਜ਼ ਆਈਆਂ ਨੇ PSSSB ਦੇ ਵਿੱਚ ਕਲਰਕ ਦੀਆਂ 256 ਨੰਬਰ ਆਫ ਵੈਕੈਂਸੀਜ਼ ਨੇ ਜਿਨ੍ਹਾਂ ਦੀ ਆਨਲਾਈਨ ਫਾਰਮ ਫਿਲ ਕਰਨ ਦੀ ਡੇਟ ਜਿਹੜੀ ਆ 29/2/2024 ਹੋਏਗੀ। ਇਹਦੀ ਪ੍ਰੋਪਰ ਇਨਫੋਰਮੇਸ਼ਨ ਲੈਣ ਵਾਸਤੇ ਨੀਚੇ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਇੱਕ ਲਿੰਕ ਦਿੱਤਾ ਹੈ ਸਾਈਟ ਦਾ www.earnmoneyjob.com। ਅਦਰਵਾਈਜ਼ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ ਵੀ ਦਿੱਤਾ। ਇਹਦੇ ਉੱਪਰ ਤੁਹਾਨੂੰ ਸਾਰੀ ਐਸੈਂਸ਼ੀਅਲ ਕੁਆਲੀਫਿਕੇਸ਼ਨ ਕੀ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਫਾਰਮ ਫਿਲ ਕਰਨ ਦੀ ਉਹਦੀ ਪ੍ਰੋਪਰ ਇਨਫੋਰਮੇਸ਼ਨ ਮਿਲ ਜਾਏਗੀ। ਪਿਛਲੇ ਸਾਲਾਂ ਦੇ ਕੁਐਸਚਨ ਪੇਪਰਸ ਵਿਦ ਆਂਸਰ ਕੀ ਉਹ ਵੀ ਤੁਹਾਨੂੰ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ ਸੋ ਦੈਟ ਯੂ ਕੈਨ ਪ੍ਰੀਪੇਅਰ ਯੋਰ ਐਗਜ਼ਾਮ ਨਾਈਸਲੀ। ਇਸ ਤੋਂ ਬਿਨਾਂ ਯੂ ਕੈਨ ਆਲਸੋ ਜੁਆਇਨ ਅਸ ਔਨ ਟੈਲੀਗ੍ਰਾਮ ਐਜ਼ ਵੈਲ ਐਜ਼ ਔਨ ਇੰਸਟਾਗ੍ਰਾਮ ਜਿਹਦੇ ਉੱਪਰ ਤੁਹਾਨੂੰ ਹਰ ਇੱਕ ਰੀਸੈਂਟ ਜਿਹੜੀਆਂ ਗੌਰਮੈਂਟ ਜੋਬਸ ਆਉਣ ਡੀਆਂ ਨੇ ਕੰਟਰੈਕਟ ਬੇਸਿਸ 'ਤੇ ਐਜ਼ ਵੈਲ ਐਜ਼ ਰੈਗੂਲਰ ਬੇਸਿਸ 'ਤੇ ਐਜ਼ ਵੈਲ ਐਜ਼ ਪ੍ਰਾਈਵੇਟ ਜਿਹੜੀਆਂ ਨਿਕਲਦੀਆਂ ਨੇ ਉਹਦੀ ਪ੍ਰੋਪਰ ਇਨਫੋਰਮੇਸ਼ਨ ਤੁਹਾਨੂੰ ਮਿਲ ਸਕਦੀ ਆ। ਉਹਨਾਂ ਨੂੰ ਜੁਆਇਨ ਕਰਨ ਲਈ ਇਸੇ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤੇ ਨੇ, ਕਲਿੱਕ ਕਰੋ ਐਂਡ ਜੁਆਇਨ ਕਰੋ। This is all about today's video. Stay tuned with your Reet Kaur for more upcoming government jobs updates on this channel. Till then, take care. Bye bye.